हूँ दरवाजा बंद कर लिया जे हूँ सरे साम गलतिया जो बंदा चोर हों तो दरवाजा बंद करता इतने जन्मदिन मनाया जा रहा दफ्तर दरवाजा बंद किया जा सकता है जो हूँ भी अंदर कोई बच्चा तड़फदा मरता पिया फिर बंद किया इन्होंने भी केयर की थी नहीं उदो सानू दस दिते प्राइवेट ला जो ही लै जाते मेरे बच्चे की बच्ची इको ही आ कोई बच्चा नहीं है छे साल की जो तड़प तड़प के बच्ची की डैथ हो गई तो अपना जन्मदिन मनाते रहे तो बच्ची हाल नहीं देखे जे सा अनकोपरेटिव तरीके गल कर रहे असी एम एस आर तो साइन करवा के इन्हों रैफर कर दिता है अमृतसर के गुरु नानक देव हस्पताल च उस वेले हंगामा होया जदों इलाज के दौरान मासूम बच्ची की मौत हो गई परिवार के वलों हस्पताल दे विच हंगामा किया गया हस्पताल के गेट भन्ने गए डॉक्टर की कारगुजारी से सवाल चुकदिया आरोप लगाए गए कि डॉक्टर जन्मदिन मना रहे सन इस दौरान बच्ची का सही इलाज नहीं होया जिस दे कारण 6 साल मासूम बच्ची की मौत हो गई रोंदे मापियां दे वलों इंसाफ की गुहार लगाई जा रही है माँ का कहना कि उसकी इकलौती बच्ची सी जिसकी डॉक्टर की अणगहली के कारण जान चलेगी बच्ची इतों 9 दिन तो दाखिल सी इतने इतने बेबे नानकी हॉस्पिटल तो इन्हें की किया डॉक्टर साहब अपना जन्मदिन मनाते रहे तो बच्ची को अज 2 दिन तो इन्हें चंगी तरह देखा तक नहीं आते अज तड़प तड़प के बच्ची की डैथ हो गई है तो अपना जन्मदिन मनाते रहे तो बच्ची हाल नहीं देखे जे डॉक्टर ना गल कदी हुई है डॉक्टर हूँ भी कहें केंद्र जाओ चल जाओ जो तुम साढ़े ना गल नहीं तरीके आगे कोई गल नहीं डॉक्टर साहब अवे इतने इतने ही आने बुलाने उन्होंने डॉक्टर साहब ने हाँ जी दी है जी पुलिस का कहने भी सवेरे ताकि दरखास्त जी ये जो डॉक्टर बोर्ड है उन्होंने दी जाएगी असी दुबली तो आए जी बच्ची दे गुरद्या च प्रॉब्लम सी इनफेक्शन सी उन्होंने 9 दिन तंग अज ज़्यादा हुई है डॉक्टर की अणगहली फुल जी अपना जन्मदिन मनाते रहे बच्ची हाल देखा तक नहीं जांच होनी चाहिए है जी जरूर बच्ची पता नहीं की है जी 2-4 दिन दो दिन ढिली हुई चीबे से खड़ी उन्हें जवाब दिता उन्हें आख्या बीबी नानकी लै जाओ इतने लाए इतने इन्होंने भी केयर की नहीं उदो सानू दस दिते प्राइवेट लै जाओ लै जाते मेरे बच्चे दी बच्ची इको ही आ कोई बच्चा नहीं है 6 साल दी केड़ा पिंड है तुहाडा पिंड पट्टी लागे दूजे पासे डॉक्टर ने सारे इल्जामां नूं नकारदिया होया कहा कि बच्ची 9 दिन तो हस्पताल दे विच दाखल सी उसकी हालत काफ़ी खराब सी हस्पताल दे वलों उसका सही इलाज किया गया पर परिवार वाले उस नूं दूजे हस्पताल दे विच शिफ्ट करन दी जिद कर रहे सन परिवार जिहड़ा वा ओह ਤੁਹਾਡੇ ਤੇ ਐਲੀਗੇਸ਼ਨ ਲਗਾਉਂਦੇ ਪਏ ਨੇ ਕਿ ਬੱਚੀ ਤੜਫਦੀ ਰਹੀ ਤੁਸੀਂ ਜਨਮਦਿਨ ਮਨਾਉਂਦੇ ਰਹੇ ਇਦਾਂ ਦੀ ਕੋਈ ਗਲਤ ਐਲੀਗੇਸ਼ਨ ਹੈਗੇ ਆ ਬੱਚਾ ਸਾਡੇ ਕੋਲ ਇਹਨਾਂ ਦਾ ਪਹਿਲਾਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ ਮੈਂ ਡਾਕਟਰ ਮੋਹਿਤ ਚੰਦਰ ਜੂਨੀਅਰ ਰੈਜ਼ੀਡੈਂਟ ਹੈਗਾ ਪੀਡੀਆਟ੍ਰਿਕ ਡਿਪਾਰਟਮੈਂਟ ਦੇ ਵਿੱਚ ਸਾਡੇ ਕੋਲ ਇਹਨਾਂ ਦਾ ਬੱਚਾ ਦਾਖਲ ਹੋਇਆ ਸੀਗਾ ਉਹ ਬਹੁਤ ਜ਼ਿਆਦਾ ਉਹਦਾ ਖੂਨ ਘੱਟ ਸੀਗਾ 4.6 ਗ੍ਰਾਮ ਦੇ ਲਗਭਗ ਖੂਨ ਸੀਗਾ ਬਾਕੀ ਡਾਕੂਮੈਂਟਸ ਦੇਖ ਕੇ ਮੈਂ ਤੁਹਾਨੂੰ ਜ਼ਿਆਦਾ ਕਲੈਰਿਟੀ ਨਾਲ ਦੱਸ ਸਕਦਾ ਬਟ ਮੈਨੂੰ ਯਾਦ ਹੈ ਕਿ ਉਹਦਾ 4.6 ਖੂਨ ਸੀਗਾ ਬੱਚੇ ਨੂੰ ਆਉਂਦੇ ਹੀ ਖੂਨ ਟ੍ਰਾਂਸਫਿਊਜ਼ ਕੀਤਾ ਗਿਆ ਬੱਚੇ ਦੇ ਬਹੁਤ ਜ਼ਿਆਦਾ ਸੋਜਿਸ਼ ਸੀਗੀ ਉਸ ਤੋਂ ਬਾਅਦ ਉਹਦੇ ਜਿਹੜਾ ਕਿ ਕਹਿੰਦਾ ਪਿਸ਼ਾਬ ਹੈ ਉਹਦੇ ਵਿੱਚ ਵੀ ਖੂਨ ਆ ਰਿਹਾ ਸੀਗਾ ਪਿਸ਼ਾਬ ਰਾਹੀਂ ਕਿਡਨੀਆਂ ਉਹਦੀਆਂ ਸਹੀ ਕੰਮ ਨਹੀਂ ਕਰ ਰਹੀਆਂ ਸੀਗੀਆਂ ਕ੍ਰੈਟਿਨਿਨ ਕਾਫੀ ਜ਼ਿਆਦਾ ਡੀ ਰੇਂਜ ਸੀਗੇ ਇਲੈਕਟ੍ਰੋਲਾਈਟ ਕਾਫੀ ਜ਼ਿਆਦਾ ਡੀ ਰੇਂਜ ਸੀਗੇ ਇਹਨਾਂ ਨੂੰ ਡਾਇਲਿਸਿਸ ਵੀ ਅਸੀਂ ਐਡਵਾਈਜ਼ ਕੀਤਾ ਕੱਲ ਬਟ ਇਹਨਾਂ ਦੇ ਘਰਦਿਆਂ ਨੇ ਕਿਹਾ ਕਿ ਅਸੀਂ ਨਹੀਂ ਡਾਇਲਿਸਿਸ ਨਹੀਂ ਕਰਵਾਉਣਾ ਸਾਡੇ ਬੱਚੇ ਨੂੰ ਤੁਸੀਂ ਅਗਲੇ ਸੈਂਟਰ 'ਤੇ ਰੈਫਰ ਕਰ ਦਿਓ ਅਸੀਂ ਜਿਹੜਾ ਹੈਗਾ ਆਪਣਾ ਪ੍ਰੋਪਰ ਡਿਊ ਕੋਰਸ ਜਿਹੜਾ ਹੈਗਾ ਸਰਕਾਰੀ ਉਹ ਫੋਲੋ ਕਰਦੇ ਹੋਏ ਅਸੀਂ ਐਮ ਐਸ ਆਰ ਤੋਂ ਸਾਈਨ ਕਰਵਾ ਕੇ ਇਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਬਿਲਕੁਲ 1-20% ਸਾਨੂੰ ਕਹੀ ਨਹੀਂ ਗਈ ਇਹ ਗੱਲ ਬਿਲਕੁਲ ਝੂਠੀ ਆ
ਇਹ ਆਪਣਾ ਸਿਰਫ ਜਨਮ ਦਿਨ ਚ ਮਨਾਉਂਦੇ ਰਹੇ ਸਾਨੂੰ ਇਹ ਗੱਲ ਕੋਈ ਨਹੀਂ ਕਹੀ ਹੈਗੀ ਸਾਨੂੰ ਸੁਬਾ ਦਾ ਕਹੀ ਗਿਆ ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਹੈ ਦੇਖੋ ਭਈ ਇੱਕ ਮਿੰਟ ਗੱਲ ਕਰੋ ਪਹਿਲਾਂ ਇੱਕ ਜਾਣੇ ਨਾਲ ਗੱਲ ਕਰ ਲਓ ਤੁਸੀਂ ਤੁਸੀਂ ਦੇਖੋ ਜਿਹੜਾ ਪਰਿਵਾਰ ਦਾ ਬੱਚਾ ਚਲਾ ਗਿਆ ਉਹਨੇ ਤੇ ਬੋਲ ਨਹੀਂ ਉਹ ਤਾਂ ਮੈਂ ਵੀ ਤੁਸੀਂ ਇੱਕ ਤਰੀਕੇ ਨਾਲ ਜਿਹੜਾ ਮੀਡੀਆ ਤੋਂ ਵਿੱਚੋਂ ਭੱਜ ਗੱਲ ਸੁਣ ਲਓ ਜਿਹੜਾ ਮੀਡੀਆ ਹੁੰਦਾ ਨਾ ਉਹ ਡੈਮੋਕ੍ਰੇਸੀ ਦਾ ਫੋਰਥ ਸਟੈਪ ਹੁੰਦਾ ਬਟ ਤੁਸੀਂ ਕੰਪਲੀਟਲੀ ਇੱਕ ਬੰਦੇ ਦੀ ਗੱਲ ਸੁਣੋ ਉਸ ਤੋਂ ਬਾਅਦ ਉਹਨਾਂ ਦੀ ਗੱਲ ਸੁਣੋ ਠੀਕ ਹੈ ਆਪਣੇ ਕੋਲ ਉਹ ਜਿਹੜਾ ਬੱਚਾ ਸੀ ਉਹਨੂੰ ਡਾਇਲਸਿਸ ਦੀ ਕਿਹਾ ਇਹਨਾਂ ਦੇ ਅਟੈਂਡੈਂਟਸ ਨੇ ਕੱਲ੍ਹ ਕਿਹਾ ਵੀ ਅਸੀਂ ਡਾਇਲਸਿਸ ਨਹੀਂ ਕਰਵਾਉਣਾ ਸਾਡੇ ਬੱਚੇ ਨੂੰ ਤੁਸੀਂ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨਸ ਲਈ ਕਰਵਾ ਲਓ ਅਸੀਂ ਇਹਨਾਂ ਨੂੰ PGI ਜੋ ਵੀ ਪ੍ਰੋਟੋਕੋਲ ਬਣਦਾ ਸੀ ਉਹਦੇ ਵਿੱਚ ਭੇਜ ਦਿੱਤਾ ਬਟ ਜਿਹੜੇ ਡਾਇਲਸਿਸ ਵਾਲੇ ਬੱਚੇ ਹੁੰਦੇ ਆ ਉਹਨਾਂ ਦਾ ਜਿਹੜਾ ਇਲੈਕਟ੍ਰੋਲਾਈਟ ਹੈਗੇ ਆ ਉਹ ਇੰਬੈਲੈਂਸ ਹੋਵੇ ਅਤੇ ਉਹਨਾਂ ਨੂੰ ਫਰਦਰ ਕਈ ਪ੍ਰੋਬਲਮਸ ਆ ਸਕਦੀਆਂ ਰਾਸਤੇ ਵਿੱਚ ਰੈਫਰਲ ਦੌਰਾਨ ਕਈ ਵਾਰੀ ਜਾਨ ਜਾ ਸਕਦੀ ਹੈ ਜੋ ਕਿ ਅਸੀਂ ਵੀ ਨਹੀਂ ਚਾਹੁੰਦੇ ਕਿਉਂਕਿ ਸਾਡੇ ਵੀ ਜਿੰਨੇ ਵੀ ਪੇਸ਼ੈਂਟ ਆ ਅਸੀਂ ਇਸੇ ਤਰੀਕੇ ਨਾਲ ਟ੍ਰੀਟ ਕਰਦੇ ਹਾਂ ਕਿ ਉਹ ਠੀਕ ਹੋ ਜਾਣ ਬਟ ਕਈ ਵਾਰੀ ਕੋਈ ਪੇਸ਼ੈਂਟ ਜਿਹੜੇ ਹੈਗੇ ਉਹ ਪ੍ਰੋਬਲਮ ਆ ਸਕਦੀ ਹੈਗੀ ਆ ਅੱਜ ਇੱਕ ਡਾਕਟਰ ਸਾਹਿਬ ਦਾ ਜਨਮਦਿਨ ਸੀ ਬਟ ਅਸੀਂ ਉਹ ਸੈਲੀਬ੍ਰੇਟ ਇੰਨਾ ਜ਼ਿਆਦਾ ਨਹੀਂ ਕੀਤਾ ਕਿਉਂਕਿ ਉਹਨਾਂ ਦੀ ਮਦਰ ਦੀ ਡੈਥ ਹੋਈ ਹੋਈ ਸੀ ਥੋੜ੍ਹਾ ਪਤਾ ਕੀਤਾ ਦੇਖੋ ਇਹ ਕੀ ਕਹੀਦਾ ਸੈਲੀਬ੍ਰੇਸ਼ਨ ਜਿਹੜੀਆਂ ਹੈਗੀਆਂ ਉਹ ਕਈ ਪਾਰਟ ਹੋ ਸਕਦੀਆਂ ਬਟ ਅਸੀਂ ਉਹ ਬਿਲਕੁਲ ਵੀ ਨਹੀਂ ਕੀਤਾ ਮਹਿਕਮੇ 'ਚ ਨਹੀਂ ਕੀਤੇ ਮਹਿਕਮੇ ਦੇ ਵਿੱਚ ਸਰਪ੍ਰਾਈਜ਼ ਪਾਰਟੀਆਂ ਮਨਾ ਸਕਦੇ ਹਾਂ ਦੇਖੋ ਪਾਰਟੀ ਨਹੀਂ ਮਨਾਈ ਗਈ ਬਟ ਉਹਨਾਂ ਨੂੰ ਕੀ ਕਹੀਦਾ ਡੈਕੋਰੇਸ਼ਨ ਉਹ ਬਰਥਡੇ ਦੀ ਨਹੀਂ ਹੈਗੀ ਉਹ ਕੋਈ ਹੋਰ ਪਰਪਸ ਸੀ ਬਟ ਕੀ ਕਹੀਦਾ ਸਾਰਿਆਂ ਦੇ ਜਨਮਦਿਨ ਹੁੰਦੇ ਤੁਹਾਡੇ ਵੀ ਹੁੰਦੇ ਸਾਡੇ ਵੀ ਹੁੰਦੇ ਪਰਿਵਾਰਾਂ ਵਿੱਚ ਹੁੰਦੇ ਜਿਹੜਾ ਸਾਰਾ ਦਿਨ ਵਾਰਡ ਵਿੱਚ ਕਿਸੇ ਨੇ ਰਹਿਣਾ 2 ਵਜੇ ਡਿਊਟੀ ਖਤਮ ਹੋਣ ਵੇਲੇ ਉਹ ਇੱਕ ਕੇਕ ਸਲਾਈਸ ਖਾ ਹੀ ਸਕਦਾ ਕਿ ਨਹੀਂ ਖਾ ਸਕਦੇ ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਦਾ ਕਹਿਣਾ ਹੈ ਕਿ ਜੇ ਹਸਪਤਾਲ ਪ੍ਰਸ਼ਾਸਨ ਦੀ ਗਲਤੀ ਹੋਈ ਤਾਂ ਉਹਨਾਂ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ ਹਾਂਜੀ ਸਰ ਸਾਨੂੰ ਨਾ ਇਹ ਇਤਲਾਹ ਮਿਲੀ ਸੀ ਇੱਕ ਆਪਣੇ ਦਰਖਾਸਤ ਕੰਪਲੇਂਟਾਂ ਕਰਨ ਲਈ ਗੁਰਪ੍ਰੀਤ ਸਿੰਘ ਸਾਨੂੰ ਬਲਜਿੰਦਰ ਸਿੰਘ ਵਾਸੀ ਪਿੰਡ ਦੁਬਲੀ ਪੱਟੀ ਦੇ ਰਹਿਣ ਵਾਲੇ ਵੀ ਉਹਨਾਂ ਦੇ ਵੱਡਾ ਭਰਾ ਸੀ ਮਲਕੀਤ ਸਿੰਘ ਉਹਨਾਂ ਦੀ ਬੱਚੀ ਜਿਹੜੀ ਸੀ ਨਵਰੂਰ ਕੋਲ ਜਿਹੜੀ 6 ਸਾਲ ਦੀ ਉਮਰ ਸੀ ਉਹ 26-6 ਨੂੰ ਇੱਥੇ ਬੇਬੇ ਨਾਨਕੀ ਵਾਰਡ ਵਿੱਚ ਦਾਖਲ ਹੋਈ ਸੀ ਅਤੇ ਦੌਰਾਨੇ ਇਲਾਜ ਜਿਹੜੀ ਉਹਨਾਂ ਦੀ ਉਹ ਦਰੀਆ ਵਾਰਡ 'ਚ ਡੈਥ ਹੋ ਗਈ ਇਹਨਾਂ ਨੂੰ ਕਿਹਾ ਜਾਂਦਾ ਕਿ ਡਾਕਟਰ ਜਨਮਦਿਨ ਮਨਾਈ ਜਾਂਦੇ ਸੀ ਅਤੇ ਅਸੀਂ ਇਲਾਜ ਵਾਸਤੇ ਕਹੀ ਜਾਂਦੇ ਕਿ ਕਾਰਵਾਈ ਕਰਾਉਣਾ ਚਾਹੁੰਦੇ ਜਾਂਚ ਕਰਾਉਣਾ ਚਾਹੁੰਦੇ ਆ ਕੀ ਮਸਲਾ ਇਹ ਹੁਣ ਇਹ ਗੱਲ ਤਾਂ ਸੀ ਕਿ ਪਤਾ ਲੱਗਾ ਵੀ ਇਹਨਾਂ ਦੀ ਬੇਟੀ ਨੂੰ ਜਿਹੜਾ ਆ ਹੋਸਪਿਟਲ ਵਾਲਿਆਂ ਨੇ ਗਾ ਹੋਰ ਬਿਹਤਰ ਇਲਾਜ ਲਈ ਜਿਹੜਾ ਉਹਦੇ ਨੂੰ ਰੈਫਰ ਕਰ ਦਿੱਤਾ ਚੰਡੀਗੜ੍ਹ ਨੂੰ ਅਤੇ ਇਹ ਇੱਥੋਂ ਲੈ ਕੇ ਬੱਚੀ ਨੂੰ ਚਲੇ ਗਏ ਸੀ ਅਤੇ ਫਿਰ ਰਸਤੇ 'ਚੋਂ ਵਾਪਸ ਮੁੜ ਕੇ ਆਏ ਇਹਨਾਂ ਨੂੰ ਦੱਸਣ ਦੱਬ ਗਏ ਆ ਵੀ ਬੱਚੀ ਨੂੰ ਰੈਫਰ ਕਰਤਾ ਸੀ ਅਤੇ ਅਸੀਂ ਇੱਥੋਂ ਲੈ ਕੇ ਚਲੇ ਗਏ ਸੀ ਅਤੇ ਫਿਰ ਕਿਤੇ ਰਾਜ ਕਿਤੇ ਫਿਰ ਉਹਦੀ ਤਬੀਅਤ ਜਿਹੜੀ ਉਹ ਖਰਾਬ ਹੋ ਗਈ ਹੈ ਅਤੇ ਫਿਰ ਇਹ ਅੰਮ੍ਰਿਤਸਰ ਲੈ ਕੇ ਆਏ ਆ ਪਰ ਕਹਿੰਦੇ ਵਿੱਚ ਪਹਿਲਾਂ ਹੀ ਜਦੋਂ ਸਵੇਰੇ ਲੈ ਕੇ ਜਾਣਾ ਸੀ ਉਦੋਂ ਹੀ ਨਹੀਂ ਡਾਕਟਰ ਇਲਾਜ ਕਰ ਦਿੰਦੇ ਜਿਸ ਵਜ੍ਹਾ ਕਰਕੇ ਉਹਦੇ ਹੁਣ ਜਿਹੜਾ ਡਾਕਟਰੀ ਇਲਾਜ ਹੈ ਉਹਦੇ ਤਾਂ ਉਹ ਜਿਹੜਾ ਉਹਦੇ ਸਿਰੇ ਮੈਡੀਕਲ ਸੁਪਰਡੈਂਟ ਸਾਹਿਬ ਦੇ ਇਹਨਾਂ ਦੀ ਕੰਪਲੇਂਟ ਜਿਹੜੀ ਆ ਦਵਾ ਦਿੰਦੇ ਆ ਜੇ ਕੋਈ ਡਾਕਟਰ ਸਾਹਿਬ ਵੱਲੋਂ ਕੋਈ ਇਲਾਜ ਤਲਕਾ ਕੋਈ ਲਾਪਰਵਾਹੀ ਆ ਉਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਆ ਜਾਂਚ ਕੋਈ ਜਿਹੜੇ ਵੱਡੇ ਸੀਨੀਅਰ ਉਹ ਦੱਸ ਸਕਦੇ ਉਹ ਜਾਂਚ ਕਰ ਸਕਦੇ ਅੰਮ੍ਰਿਤਸਰ ਤੋਂ ਸਰਵਨ ਸਿੰਘ ਰੰਧਾਵਾ ਦੀ ਰਿਪੋਰਟ ਰੋਜ਼ਾਨਾ ਸਪੋਕਸਮੈਨ TV